ਅੱਜ ਦੀ ਇਹ ਕਹਾਣੀ ਆਪਣੇ ਨਵੇਂ ਸਫ਼ਰ ਦੀ। ਇਸ ਸਫ਼ਰ ਦੇ ਵਿੱਚ ਆਪਾਂ ਕੁੱਲ 2 ਲੋਡ ਲਾਏ, ਕੁਇੰਸੀ ਵਾਸ਼ਿੰਗਟਨ ਤੋਂ ਹਿਊਸਟਨ ਟੈਕਸਸ ਤੇ ਹਿਊਸਟਨ ਟੈਕਸਸ ਤੋਂ ਸਾਲਟ ਲੇਕ ਸਿਟੀ ਯੂਟਾ। ਇਹ ਸਫ਼ਰ ਆਪਣਾ ਬਹੁਤ ਸੋਹਣਾ ਹੈ। ਖੇਤਾਂ, ਨਦੀਆਂ, ਪਹਾੜਾਂ, ਪਿੰਡਾਂ ਤੇ ਸ਼ਹਿਰਾਂ 'ਚੋਂ ਆਪਣਾ ਇਹ ਸਫ਼ਰ ਬਹੁਤ ਵਧੀਆ ਬੀਤਿਆ। ਸਫ਼ਰ ਦੇ ਦੌਰਾਨ ਆਪਾਂ ਨੂੰ ਨਿਊ ਮੈਕਸੀਕੋ ਦੇ ਬਲੂਨ ਫੈਸਟੀਵਲ ਦੀਆਂ ਵੀ ਕੁਝ ਝਾਕੀਆਂ ਵੇਖਣ ਨੂੰ ਮਿਲੀਆਂ। ਸੋ ਆਓ ਚੱਲਦੇ ਹਾਂ ਇਸ ਸਫ਼ਰ 'ਤੇ। ਇਸ ਸਫ਼ਰ ਦੀ ਸ਼ੁਰੂਆਤ ਹੋਈ ਵਾਸ਼ਿੰਗਟਨ ਸਟੇਟ ਤੋਂ। ਵਾਸ਼ਿੰਗਟਨ ਸਟੇਟ ਹੀ ਆਪਣਾ ਘਰ ਆ। ਮੈਂ ਘਰੋਂ ਟਾਈਮ ਨਾਲ ਤੁਰ ਪਿਆ ਸੀ ਲੋਡ ਚੁੱਕਣ ਲਈ। 1 ਵਜੇ ਦੀ ਆਪਣੀ ਅਪਾਇੰਟਮੈਂਟ ਸੀ ਤੇ ਲੋਡ ਥੋੜ੍ਹਾ ਦੂਰੋਂ ਚੁੱਕਣਾ ਸੀ। ਉੱਥੇ ਪਹੁੰਚ ਕੇ ਮੈਂ ਚੈੱਕ ਇਨ ਕਰਵਾਤਾ ਤੇ ਉਹਨਾਂ ਨੇ ਮੈਨੂੰ ਨਾਲ ਦੀ ਨਾਲ ਹੀ ਡੋਰ ਦੇ ਦਿੱਤਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਆਪਣਾ ਲੋਡ ਲੱਦ ਦਿੱਤਾ। ਲੋਡ ਆਪਣਾ ਪੂਰਾ ਫੁੱਲ ਭਾਰ ਸੀ, ਇਸ ਕਰਕੇ ਚੈੱਕ ਕਰਨਾ ਜ਼ਰੂਰੀ ਸੀ। 10 ਮੀਲਾਂ ਤੇ ਇੱਕ ਪੰਪ ਸੀ, ਉੱਥੋਂ ਕੰਡਾ ਕਰਵਾਇਆ ਤੇ ਐਕਸਲਾਂ ਤੇ ਭਾਰ ਸੈੱਟ ਕਰਕੇ ਮੈਂ ਅੱਗੇ ਤੁਰ ਪਿਆ। ਪਹਿਲੇ ਦਿਨ ਦਾ ਸਫ਼ਰ ਬਹੁਤ ਵਧੀਆ ਰਿਹਾ, ਜਿਹਦੇ 'ਚ ਆਪਾਂ ਕੁੱਲ 300 ਮੀਲ ਦਾ ਸਫ਼ਰ ਤੈਅ ਕੀਤਾ। ਵਾਸ਼ਿੰਗਟਨ ਤੇ ਓਰੀਗਨ ਨੂੰ ਪਾਰ ਕਰਨ ਤੋਂ ਬਾਅਦ ਆਪਾਂ ਇਡਾਹੋ ਸਟੇਟ ਦੇ ਵਿੱਚ ਵੜ ਗਏ। ਇੱਥੇ ਹੀ ਇੱਕ ਨਵੇਂ ਬਣੇ ਟਰੱਕ ਸਟਾਪ ਤੇ ਆਪਾਂ ਬ੍ਰੇਕ ਮਾਰੀ ਤੇ ਰਾਤ ਦਾ ਪੜਾਅ ਇੱਥੇ ਹੀ ਕੀਤਾ। ਇਹ ਨਵਾਂ ਬਣਿਆ ਪੰਪ ਹੋਣ ਕਰਕੇ ਇੱਥੇ ਪਾਰਕਿੰਗ ਦੀ ਕੋਈ ਤੰਗੀ ਨਹੀਂ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਜਾਗ ਆ ਗਈ ਤੇ ਮੈਂ ਅਗਲੇ ਸਫ਼ਰ ਲਈ ਤਿਆਰ ਸੀ। ਚਾਹ ਪੀ ਕੇ ਤੇ ਮੈਂ ਅਗਲੇ ਸਫ਼ਰ ਤੇ ਤੁਰ ਪਿਆ। ਚੜ੍ਹਦੇ ਸੂਰਜ ਦਾ ਦ੍ਰਿਸ਼ ਬਹੁਤ ਸੋਹਣਾ ਸੀ। ਸੂਰਜ ਦੀ ਲਾਲੀ ਦੇ ਨਾਲ ਬੱਦਲ ਵੀ ਪੂਰੇ ਲਾਲ ਲੱਗਦੇ ਸੀ।
ਆਪਾਂ ਇੱਕ ਸਟੇਟ ਪਾਰ ਕਰ ਚੁੱਕੇ ਹਾਂ ਤੇ ਯੂਟਾ ਦੇ ਵਿੱਚ ਐਂਟਰ ਕਰ ਗਏ ਹਾਂ। ਯੂਟਾ ਦੇ ਵਿੱਚ ਬਣੇ ਇਸ ਰੈਸਟ ਏਰੀਏ ਤੇ ਬ੍ਰੇਕ ਮਾਰੀ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਮੈਂ ਅੱਗੇ ਤੁਰ ਪਿਆ। ਪਤਝੜ ਦੀ ਰੁੱਤ ਆ ਗਈ ਆ ਤੇ ਪੱਤਿਆਂ ਦਾ ਰੰਗ ਲਾਲ ਸੁਰਖ ਹੋਇਆ ਹੈ। ਵੈਸੇ ਤਾਂ ਜਿਹੜੇ ਰੋਡ ਤੇ ਆਪਾਂ ਜਾਂਦੇ ਹਾਂ ਇਹਦੇ ਤੇ ਟ੍ਰੈਫਿਕ ਘੱਟ ਹੀ ਮਿਲਦੀ ਆ, ਪਰ ਇਸ ਸਫ਼ਰ ਦੇ ਵਿੱਚ ਆਪਾਂ ਨੂੰ 2 ਵਾਰੀ ਟ੍ਰੈਫਿਕ ਮਿਲੀ। ਇੱਕ ਵਾਰੀ ਕੰਸਟਰਕਸ਼ਨ ਚੱਲਦੀ ਸੀ ਤੇ ਦੂਜੀ ਵਾਰੀ ਇੱਕ ਐਕਸੀਡੈਂਟ ਹੋਇਆ। ਸਾਲਟ ਲੇਕ ਸਿਟੀ ਦੇ ਦੱਖਣ 'ਚ 230 ਮੀਲ ਦੀ ਦੂਰੀ ਤੇ ਮੋਆਬ ਸ਼ਹਿਰ ਆਉਂਦਾ। ਇਹ ਸ਼ਹਿਰ ਬਹੁਤ ਸੋਹਣਾ ਤੇ ਪਹਾੜਾਂ ਨਾਲ ਘਿਰਿਆ। ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ। ਇੱਥੋਂ ਦੀਆਂ ਪਹਾੜੀਆਂ ਲਾਲ ਰੰਗ ਦੀਆਂ ਪਹਾੜੀਆਂ ਸਾਰੀਆਂ। ਅੱਗੇ ਇੱਕ ਟਰੱਕ ਦਾ ਐਕਸੀਡੈਂਟ ਹੋਣ ਕਰਕੇ ਟ੍ਰੈਫਿਕ ਰੁਕੀ ਸੀ, ਜਿਹਦੇ ਕਰਕੇ 10-15 ਮਿੰਟ ਰੁਕਣਾ ਪਿਆ। ਟ੍ਰੈਫਿਕ ਚੋਂ ਨਿਕਲ ਕੇ ਇੱਕ ਵਾਰੀ ਆਪਣੀ ਰਫ਼ਤਾਰ ਫੇਰ ਬਣੀ ਤੇ ਆਪਾਂ ਪੈਂਡਾ ਖਿੱਚਣਾ ਸ਼ੁਰੂ ਕਰਤਾ। ਸ਼ਾਮਾਂ ਪੈ ਗਈਆਂ ਸੀ ਤੇ ਰਾਤ ਦੇ ਪੜਾਅ ਕਰਨ ਲਈ ਇੱਕ ਆਪਾਂ ਨੂੰ ਪੰਪ ਤੇ ਜਗ੍ਹਾ ਮਿਲੀ ਤੇ ਰਾਤ ਇੱਥੇ ਹੀ ਸੌਂ ਗਏ। ਅਗਲੇ ਦਿਨ ਸਵੇਰੇ ਮੂੰਹ ਹਨੇਰੇ ਹੀ ਮੈਂ ਫੇਰ ਟਰੱਕ ਖਿੱਚਤਾ। ਜਿਹੜੇ ਪੰਪ ਤੇ ਆਪਾਂ ਰਾਤੀ ਰੁਕੇ ਹਾਂ ਉਹਨਾਂ ਦੀ ਕੌਫੀ ਮਸ਼ੀਨ ਖਰਾਬ ਸੀ, ਸੋ ਇੱਕ ਅੱਗੇ ਪੰਪ ਆਇਆ, ਇੱਥੇ ਰੁਕ ਕੇ ਤੇ ਮੈਂ ਕੌਫੀ ਲੈਂਦੀ। ਅੱਜ ਦੇ ਦਿਨ ਆਪਾਂ ਰਹਿੰਦੀਆਂ 2 ਸਟੇਟਾਂ ਪਾਰ ਕਰਨੀਆਂ ਸੀ, ਨਿਊ ਮੈਕਸੀਕੋ ਤੇ ਟੈਕਸਸ, ਜਿੱਥੇ ਆਪਾਂ ਪਹੁੰਚਣਾ। ਚੜ੍ਹਦੀ ਸਵੇਰ ਦਾ ਸੂਰਜ ਬਹੁਤ ਸੋਹਣਾ ਲੱਗ ਰਿਹਾ ਸੀ। ਆਪਾਂ ਨਿਊ ਮੈਕਸੀਕੋ 'ਚ ਐਂਟਰ ਕਰ ਗਏ ਹਾਂ। ਅੱਜ ਦੇ ਦਿਨ ਦੀਆਂ ਸ਼ਾਮਾਂ ਪੈ ਗਈਆਂ ਸੀ ਤੇ ਅਗਲੇ ਦਿਨ ਲਈ ਆਪਣਾ ਪੈਂਡਾ 300 ਮੀਲ ਰਹਿ ਗਿਆ ਸੀ ਤੇ ਉਹ ਆਪਾਂ ਸਵੇਰੇ ਉੱਠ ਕੇ ਕੱਢਣਾ ਹੈ।
अगले दिन उठ के मैं फिर चल पिया रहिंदा पैंदा निबेड़न लई। अज दा दिन ही अज दे दिन ही अपना लोड डिलीवर होना सी। ये अपना सफ़र ज़्यादातर पिंडां विच ही सी क्योंकि आपां ज़्यादातर सफ़र हाईवे ते ही कीता। 2 ਵਜੇ ਤੋਂ ਪਹਿਲਾਂ ਲੋਡ ਲਾਉਣਾ ਸੀ ਤੇ ਮੈਂ ਪੂਰੇ ਟਾਈਮ ਨਾਲ ਉੱਥੇ ਪਹੁੰਚ ਗਿਆ ਸੀ ਤੇ ਲੋਡ ਲਾਤਾ ਸੀ। ਲੋਡ ਲਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਅਗਲਾ ਲੋਡ ਸਾਲਟ ਲੇਕ ਸਿਟੀ ਯੂਟਾ ਦਾ ਚੁੱਕ ਕੇ ਮੈਂ ਉੱਥੋਂ ਵਾਪਸ ਤੁਰ ਪਿਆ ਸੀ। ਮੈਨੂੰ ਹੀ ਵੀ ਅੱਜ ਟਾਈਮ ਨਾਲ ਹਿਊਸਟਨ ਸਿਟੀ ਪਾਰ ਕਰ ਜਾਈਏ, ਫਿਰ ਅਗਲਾ ਸਫ਼ਰ ਕੱਢਣਾ ਸੌਖਾ ਹੋਊਗਾ। ਸੋ ਮੈਂ ਉੱਥੋਂ ਚੱਲਿਆ ਤੇ ਹਿਊਸਟਨ ਸਿਟੀ ਨੂੰ ਪਾਰ ਕਰਕੇ ਇੱਕ ਪੰਪ ਦੇ ਉੱਤੇ ਆ ਕੇ ਰਾਤ ਦਾ ਪੜਾਅ ਕੀਤਾ। ਇੱਥੇ ਹੀ ਬਣੇ ਇੱਕ ਰੈਸਟੋਰੈਂਟ ਤੋਂ ਮੈਂ ਕੁਛ ਖਾਧਾ ਤੇ ਰਾਤ ਇੱਥੇ ਹੀ ਸੌਂ ਗਏ। अगले दिन की सवेरे बहुत सोहनी धुप लगी, पंछी भी अपने आलणिਆਂ चों निकल चुके ही ते मेरा पीटरबिल्ट भी अगले दिन के सफ़र लिए तैयार ही। ਇਹ ਇੱਕ ਛੋਟਾ ਜਿਹਾ ਪਿੰਡ ਸੀ ਜਿੱਥੇ ਆਪਾਂ ਰਾਤ ਰੁਕੇ ਸੀ। ਸੋ ਇੱਥੋਂ ਮੈਂ ਸਵੇਰੇ ਚਾਹ ਪੀ ਕੇ ਤੇ ਤੁਰ ਪਿਆ। ਵਾਪਸੀ ਆਪਣੀ ਉਸੇ ਰੂਟ ਤੇ ਹੀ ਸੀ ਜਿਹਦੀ ਆਪਾਂ ਆਏ ਸੀ। ਮੈਨੂੰ ਤੁਰੇ ਨੂੰ 4 ਘੰਟੇ ਹੋ ਗਏ ਸੀ ਤੇ ਇੱਕ ਛੋਟਾ ਜਿਹਾ ਪਿੰਡ ਆਇਆ। ਇੱਥੇ ਇੱਕ ਟਰੱਕ ਸਟਾਪ ਹੈਗਾ ਸੀ, ਉੱਥੇ ਬ੍ਰੇਕ ਮਾਰੀ ਤੇ ਟਰੱਕ ਪਾਰਕ ਕਰਕੇ ਇੱਥੇ ਨੇੜੇ ਹੀ ਸਬਵੇ ਸੀ, ਉੱਥੋਂ ਮੈਂ ਸਬਵੇ ਲੈਣ ਚਲੇ ਗਿਆ। ਉੱਥੇ ਸਬਵੇ ਖਾ ਕੇ ਤੇ ਲਾਗੇ ਬੰਨੇ ਤੁਰ ਫਿਰ ਕੇ 1-2 ਦੁਕਾਨਾਂ ਜੀਆਂ ਵੇਖ ਕੇ ਤੇ ਮੈਂ ਇੱਥੋਂ ਅਗਲਾ ਸਫ਼ਰ ਤੈਅ ਕਰ ਲਈ, ਤੁਰ ਪਿਆ। ਟੈਕਸਸ ਤੋਂ ਆਪਾਂ ਫਿਰ ਨਿਊ ਮੈਕਸੀਕੋ 'ਚ ਐਂਟਰ ਕਰ ਗਏ ਹਾਂ। ਆ ਇੱਕ ਪਿੰਡ ਦੇ ਵਿੱਚ ਰੇਲ ਨੇ ਆਪਣਾ ਰਾਹ ਰੋਕਿਆ। ਰੇਲ ਲੰਘਣ ਤੋਂ ਬਾਅਦ ਮੈਂ ਫਿਰ ਅੱਗੇ ਤੁਰ ਪਿਆ। ਅੱਜ ਰਾਤ ਦਾ ਪੜਾਅ ਨਿਊ ਮੈਕਸੀਕੋ ਦੇ ਐਲਬਕਰਕੀ ਸ਼ਹਿਰ ਕਰਨਾ ਹੈ, ਪਰ ਉਸ ਰੋਡ ਦੇ ਉੱਤੇ ਪੰਪ ਤਾਂ ਹੈਗੇ ਆ, ਪਰ ਰਾਤ ਨੂੰ ਉੱਥੇ ਪਾਰਕਿੰਗ ਮਿਲਣੀ ਮੁਸ਼ਕਿਲ ਹੁੰਦੀ ਹੈ। ਸੂਰਜ ਢਲ ਗਿਆ ਸੀ ਤੇ ਹਨੇਰਾ ਹੋਣਾ ਸ਼ੁਰੂ ਹੋ ਗਿਆ।
ਪਰ ਅਜੇ ਤੱਕ ਆਪਾਂ ਨੂੰ ਕਿਤੇ ਵੀ ਪਾਰਕਿੰਗ ਨਹੀਂ ਸੀ ਮਿਲੀ। ਮੈਂ 1-2 ਰੈਸਟ ਏਰੀਏ ਤੇ ਟਰੱਕ ਸਟਾਪਾਂ ਤੇ ਵੀ ਟਰਾਈ ਮਾਰੀ ਪਾਰਕਿੰਗ ਲੱਭਣ ਦੀ, ਪਰ ਨਹੀਂ ਮਿਲੀ। ਸੋ ਫਿਰ ਮੈਂ ਇੱਕ ਐਗਜ਼ਿਟ ਕੱਢ ਕੇ ਉੱਥੇ ਸ਼ੋਲਡਰ ਤੇ ਜਗ੍ਹਾ ਬਣੀ ਸੀ, ਉੱਥੇ ਟਰੱਕ ਲਾ ਕੇ ਤੇ ਸੌਂ ਗਿਆ। ਲਾਗੋਂ ਦੀ ਟਰੱਕ ਲੰਘਦੇ ਹੀ ਤੇ ਰੌਲਾ ਰੱਪਾ ਹੀ, ਪਰ ਹੋਰ ਕੋਈ ਆਪਣੇ ਕੋਲ ਰਾਹ ਹੈ ਨਹੀਂ, ਸੋ ਇਸ ਕਰਕੇ ਰਾਤ ਇੱਥੇ ਹੀ ਪੜਾ ਕਰਨਾ ਪਿਆ।